On lines of Uttar Pradesh government, bulldozer action has started in Punjab too. Late night yesterday, a team of Punjab Police demolished the house of notorious drug smuggler with bulldozer. A video of this action has also surfaced in which officials who arrived with bulldozer are ordering the demolition of the house. According to information received, the Punjab Police carried out this action in Talwandi area. On Tuesday, the Punjab Police released the video and shared information about this matter. The house of Talwandi drug mafia Sonu has been demolished. Sonu was involved in drug smuggling for 3 years and 6 FIRs have been registered against him in different police stations of Punjab. This action has been taken by Punjab Police in view of the said FIR. The Punjab Police believe that property was acquired by selling drugs and drug money. ਇਹ ਜਿਹੜੀ ਕਾਰਵਾਈ ਹੈਗੀ ਹੈ ਜਿਹੜੇ ਡਰੱਗਸ ਦੇ ਅਗੇਂਸਟ ਜਿਹੜੀ ਕੈਂਪੇਨਿੰਗ ਚੱਲ ਰਹੀ ਹੈ ਪੂਰੇ ਪੰਜਾਬ 'ਚ ਉਹਦਾ ਇੱਕ ਪਾਰਟ ਹੈਗਾ ਐਂਡ ਜਿਹੜਾ ਤਲਵੰਡੀ ਪਿੰਡ ਹੈਗਾ ਲਾਡੋਵਾਲ ਪੁਲਿਸ ਸਟੇਸ਼ਨ में ਉੱਥੇ ਸੋਨੂ ਨਾਮ ਦਾ ਇੱਕ ਬੰਦਾ ਹੈਗਾ ਔਰ ਉਹਦੀ ਪੂਰੀ ਫੈਮਿਲੀ ਕਈ ਸਾਲਾਂ ਤੋਂ ਡਰੱਗਸ 'ਚ ਇਨਵੋਲਵਡ ਹੈਗੀ ਹੈ ਤੇ ਉਹਨਾਂ ਦੇ ਅਸੀਂ ਕਾਫੀ ਟਾਈਮ ਪਹਿਲਾਂ ਉਹਨਾਂ ਦੀ ਪ੍ਰਾਪਰਟੀ ਵੀ ਫਰੀਜ਼ ਕਰਾਈ ਸੀ ਜਿਹੜਾ ਕੱਲ ਅਸੀਂ ਪੁਲਿਸ ਨੇ ਜਾਂ ਕਾਰਪੋਰੇਸ਼ਨ ਕਮਿਸ਼ਨਰ ਦੇ ਨਾਲ ਮਿਲ ਕੇ ਸਿਵਲ ਪ੍ਰਸ਼ਾਸਨ ਦਾ ਨਾਲ ਮਿਲ ਕੇ ਐਕਸ਼ਨ ਲਿਆ ਜਿਨ੍ਹਾਂ ਨੇ ਵੀ ਔਰ ਮੈਂ ਅਕੇਲਾ ਮਤਲਬ ਇਹੀ ਅਕਿਊਜ਼ ਨਹੀਂ ਹੈਗਾ ਬਾਕੀਆਂ ਦੇ ਵੀ ਅਸੀਂ ਕਾਫੀ ਪ੍ਰਾਪਰਟੀ ਜਿਹੜੀ ਇਲੀਗਲ ਪ੍ਰਾਪਰਟੀ ਆਈਡੈਂਟੀਫਾਈ ਕੀਤੀ ਹੈ ਉਹਨਾਂ ਤੇ ਵੀ ਅਸੀਂ ਕਾਰਵਾਈ ਕਰਾਂਗੇ ਜਿਹੜੀ ਇਹਨਾਂ ਨੇ ਇੱਕ ਉੱਥੇ ਇਲੀਗਲ ਕੰਸਟਰਕਸ਼ਨ ਕੀਤੀ ਹੋਈ ਸੀਗੀ ਉਹ ਜਿਹੜੀ ਐਜ਼ ਪਰ ਪ੍ਰੋਸੀਜਰ ਅਸੀਂ ਉੱਥੇ ਡਿਮੋਲਿਸ਼ ਕਰਵਾਈ ਹੈ ਵਿਦ ਦ ਹੈਲਪ ਆਫ ਸਿਵਲ ਪ੍ਰਸ਼ਾਸਨ। ਸਰ ਡਰਗ ਐਡਿਕਟ ਜਿਹੜਾ ਅਕਿਊਜ਼ਡ ਹੈ ਸਰ ਜੇਲ੍ਹ 'ਚ ਹੈ ਸਰ ਜਾਂ ਬਾਹਰ ਹੈ? ਨਹੀਂ ਇਹ ਵਾਂਟਡ ਹੈਗਾ ਇਹ ਦੌੜਿਆ ਹੋਇਆ ਕਾਫੀ ਟਾਈਮ ਤੋਂ ਪਿਛਲੇ ਟਾਈਮ ਇਹਦੇ 'ਚ FIR ਰਜਿਸਟਰਡ ਹੋਏਗੀ ਬਟ ਇਹਦੇ ਤੇ ਫਾਦਰ ਤੇ ਵੀ FIR ਸੀਗੀ ਤੇ ਫੈਮਿਲੀ ਦੇ ਕਾਫੀ ਮੈਂਬਰ ਹੈਗੇ ਉਹਨਾਂ ਦੇ ਸਾਰਿਆਂ ਤੇ FIR ਹੈਗੀ ਹੈ ਇਹ ਹੈਬਚੁਅਲ ਕ੍ਰਿਮੀਨਲ ਹੈਗੇ।